ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ YouTube ਚੈਨਲ ਤੇ। ਅੱਜ ਇੱਕ ਹੋਰ ਐਕਸਲ ਤੇ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਆਪਾਂ ਵਰਕਿੰਗ ਡੇਜ਼ ਬਾਰੇ। ਤੁਹਾਡੇ ਸਾਹਮਣੇ ਕੁਝ ਡਾਟਾ ਦਿੱਤਾ, ਸਟਾਰਟ ਡੇਟ ਦਿੱਤੀ, ਡੇ ਦਿੱਤਾ ਹੋਇਆ, ਐਂਡ ਡੇ ਦਿੱਤਾ ਹੋਇਆ 11/11/2021 ਤੇ 30/11/2021। ਠੀਕ ਹੈ, ਉਸ ਤੋਂ ਬਾਅਦ ਹੋਲੀਡੇਜ਼ ਦਿੱਤੀਆਂ ਹੋਈਆਂ। ਆਪਾਂ ਵਰਕਿੰਗ ਡੇ ਕਿਵੇਂ ਫਾਈਂਡ ਕਰਾਂਗੇ। ਜੇ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਚਲੋ ਵੀਡੀਓ ਕਰਦੇ ਸਟਾਰਟ। ਵਰਕਿੰਗ ਡੇ ਆਪਾਂ ਕਰਦੇ ਪਹਿਲਾਂ ਵਰਕਿੰਗ ਡੇ ਫਾਰਮੂਲਾ ਲਾਉਣੇ। ਇਕੁਅਲ ਟੂ ਤੁਸੀਂ ਕਰਨਾ ਨੈਟ ਵਰਕਿੰਗ ਡੇ। ਤੁਸੀਂ ਨੈਟ ਵਰਕਿੰਗ ਡੇ ਆਪਾਂ ਫਾਰਮੂਲਾ ਲਾਵਾਂਗੇ। ਉਸਨੇ ਪੁੱਛਿਆ ਸਟਾਰਟਿੰਗ ਡੇ, ਆਪਾਂ ਸਟਾਰਟਿੰਗ ਡੇ ਨੂੰ ਕਰਾਂਗੇ ਸਿਲੈਕਟ। ਉਸ ਤੋਂ ਬਾਅਦ ਤੁਸੀਂ ਲਾਉਣਾ ਕੌਮਾ। ਉਸ ਤੋਂ ਬਾਅਦ ਤੁਸੀਂ ਕਰਨੇ ਐਂਡ ਡੇ ਸਿਲੈਕਟ। ਠੀਕ ਹੈ, ਉਸ ਤੋਂ ਬਾਅਦ ਕੌਮਾ ਲਾਉਣ ਤੋਂ ਬਾਅਦ ਤੁਹਾਡੇ ਸਾਹਮਣੇ ਹੋਲੀਡੇਜ਼ ਪੁੱਛ ਰਿਹਾ। ਆਪਾਂ ਨਹੀਂ ਹੋਲੀਡੇਜ਼ ਨਹੀਂ ਅਪਲਾਈ ਕਰਦੇ, ਕੌਮੇ ਨੂੰ ਕਰ ਦਿੰਦੇ ਕੱਟ। ਅਤੇ ਜੇ ਨੈਟ ਵਰਕਿੰਗ ਡੇਜ਼ ਤੁਹਾਡੇ ਸੈਚਰਡੇ ਐਂਡ ਸੰਡੇ ਨੂੰ ਨਹੀਂ ਕਾਊਂਟ ਕਰੂਗਾ, ਮੰਡੇ ਤੋਂ ਫਰਾਈਡੇ ਹੀ ਕਾਊਂਟ ਕਰੂਗਾ, ਤੁਹਾਡੇ ਸਾਹਮਣੇ 14 ਦਿਨ ਆ ਗਏ। ਇਸ ਦੇ ਵਿੱਚ ਤੁਹਾਡਾ 20 ਦਿਨਾਂ 'ਚ 3 ਸੰਡੇ ਆ, 3 ਸੈਚਰਡੇ ਨੇ ਰਿਮੂਵ ਕਰਤੇ। ਉਸ ਤੋਂ ਬਾਅਦ ਇਹ ਐਕਸਟਰਾ ਹੋਲੀਡੇਜ਼ ਆ, ਇਹਨਾਂ ਨੂੰ ਵੀ ਆਪਾਂ ਇਸ ਵਰਕਿੰਗ ਡੇ ਦੇ ਫਾਰਮੂਲੇ 'ਚ ਕਰਾਂਗੇ ਕਾਊਂਟ। ਉਸ ਤੋਂ ਬਾਅਦ ਹੋਲੀਡੇ ਆਪਾਂ ਕਰਾਂਗੇ ਸਿਲੈਕਟ, ਕੌਮਾ ਪਾਵਾਂਗੇ, ਹੋਲੀਡੇ ਨੂੰ ਕਰਾਂਗੇ ਸਿਲੈਕਟ। ਉਸ ਤੋਂ ਬਾਅਦ ਫਿਰ ਆਪਾਂ ਮਾਰ ਦਾਂਗੇ ਐਂਟਰ ਸਿੰਪਲ। ਤੁਹਾਡੇ ਸਾਹਮਣੇ 11 ਡੇ ਵਰਕਿੰਗ ਡੇ। ਇਸ ਤਰ੍ਹਾਂ ਆਪਾਂ ਨੈਟ ਵਰਕਿੰਗ ਡੇ ਕਾਊਂਟ ਕਰ ਸਕਦੇ ਹਾਂ। ਐਕਸਲ ਦੇ ਵਿੱਚ 2 ਡੇਟਸ ਦਿੱਤੀਆਂ ਹੋਈਆਂ, ਆਪਾਂ ਫਾਈਂਡ ਕਰਦੇ ਹਾਂ ਜੋ ਵੀ ਕੰਮ ਤੁਸੀਂ ਸਟਾਰਟ ਕੀਤਾ ਕਿੰਨੀ ਤਰੀਕ ਨੂੰ, ਕਿੰਨੀ ਤਰੀਕ ਤੱਕ ਕਰੋ। ਸੈਚਰਡੇ ਅਤੇ ਸੰਡੇ ਨੂੰ ਨਹੀਂ ਕਾਊਂਟ ਕਰੂਗਾ। ਅਤੇ ਹੋਲੀਡੇ ਆਪਾਂ ਸਿਲੈਕਟ ਕਰਾਂਗੇ, ਜਿਹੜੀ ਡੇ ਦੀ ਤਰੀਕ ਆ ਉਸ ਨੂੰ ਵੀ ਨਿਕਾਲ ਦੂਗਾ। ਤੁਹਾਡੇ ਸਾਹਮਣੇ ਵਰਕਿੰਗ ਡੇ ਫਾਈਂਡ ਕਰ ਦਿਓ। ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਜੇਕਰ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਥੈਂਕਸ ਫॉर ਵਾਚਿੰਗ ਦਿਸ ਵੀਡੀਓ।